ਹੋਰ ਬਾਈ ਜੀ, ਸਾਰਿਆਂ ਦਾ ਕੀ ਹਾਲ ਚਾਲ ਆ? ਸੈੱਟ ਹੋ? ਅੱਜ ਆਪਾਂ ਵਾਹ ਦਿਨਾਂ ਬਾਅਦ ਬਣਾਇਆ ਵਲੌਗ। ਬੱਦਲ ਵਾਈ ਆ ਪੂਰੀ, ਗੜੂੰ ਗੜੂੰ ਕਰੀ ਜਾਂਦਾ ਬੱਦਲ, ਪੂਰੇ ਮੀਂਹ ਪੈਣ ਦੇ ਚਾਂਸ। ਮੱਕੀ ਤੇ ਆਪਾਂ ਅੱਜ ਸਪਰੇ ਕੀਤੀ ਆ ਤੇ ਨਾਲੇ ਪਾਤੀ ਰੇ, ਸਪਰੇ ਦੂਜੀ ਵਾਰੀ ਕਰਤੀ ਤੇ ਰੇ ਹਜੇ ਕਿਹਾ ਨਹੀਂ ਪਾਈ ਆ। ਉਹ ਸੁਣਾ ਸੈੱਟਾਂ, ਉਹ ਆਲੂਆਂ ਵਾਲੇ ਥਾਂ ਵਾਲੀ ਮੱਕੀ ਵੇਖ ਲਓ ਵੱਡੀ ਹੋ ਗਈ। ਉਹ ਲਾਈਟ ਆਈ ਵੀ ਆ, ਪਾਣੀ ਵੀ ਛੱਡਿਆ ਬਾਈ ਇੱਥੇ ਘਰ, ਘਰਾਂ ਵਾਲੀ ਮੋਟਰ ਦੀ ਲਾਈਟ ਆਉਣੀ ਆ। ਇਹ ਦਿਨੇ ਆਊਗੀ ਯਾਰ, 1 ਵਜੇ ਜਾਂ 11 ਵਜੇ। ਹੋਰ ਸੁਣਾਓ ਕੀ ਹਾਲ ਚਾਲ ਆ? ਗਰਮੀ ਬਹੁਤ ਹੁੰਦੀ ਆ ਯਾਰ, ਦਿਨੇ ਮੀਂਹ ਪੈ ਜੇ ਤਾਂ ਚੰਗਾ। ਆਪਣੀ ਇੱਥੇ ਪਨੀਰੀ ਬੀਜੀ ਵੀ ਆ, ਐਕਟਿਵਾਣ ਆਪਾਂ ਦਿੱਤਾ ਘਟਾ ਥੋੜ੍ਹਾ ਹੀ ਆ। ਇੰਨਾ ਕੀ ਵਾਹਣ ਆ, ਹੋਰ ਆਪਣੇ ਕੋਲ ਕੋਈ ਵਾਹਣ ਨਹੀਂ। ਇੱਥੇ ਹੈਗੇ 11 ਕਿੱਲੇ, ਬਾਕੀ ਸਾਰੇ ਛੱਡ ਤਾ ਵਾਹਣ। ਇੱਥੇ 4 ਪਾਇਆ ਸੀਗਾ, ਮਗਰ ਲਈ ਯਾਰ ਉਹ ਥਾਂ ਜਿਹਾ ਨੀਵਾਂ ਸੀ, ਇਸ ਪੱਧਰ ਕਰਨ ਆਵੇ ਇੱਥੋਂ ਮਿੱਟੀ ਖਿੱਚ ਕੇ ਉੱਧਰ ਵੀ ਥੋੜ੍ਹੀ ਜਿਹੀ ਖਿੱਚਣੀ, ਤਾਂ ਹੀ ਛੱਡਤਾ ਯਾਰ। ਇਹ ਆਪਣਾ ਬੰਦਾ ਆਉਂਦਾ ਦਿਹਾੜੀਆ, ਇਹਨੇ ਰੇਸ ਪਲੇ ਕਰਾਈ ਆ। ਉਹ ਬਾਪੂ ਕਿਹੜਾ ਆਪਣਾ ਡੈਡੀ। ਹੋਰ ਸੈੱਟੋਂ, ਫਿਰ ਮਿਲਦੇ ਹਾਂ ਚੰਗਾ। ਆਪਾਂ ਬਈ ਪਨੀਰੀ ਨੂੰ ਪਾਣੀ ਲਾਉਣਾ ਸੀ ਖੇਤ, ਰੇਹ ਪਾ ਕੇ ਪਾਣੀ ਲਾ ਤਾ ਬਈ। ਇਹ ਡੋਗਰ ਪੂਸੇ ਦੀ ਪਨੀਰੀ ਆ, ਉਹ ਪਹਿਲੀ ਕਿਆਰੀ ਵੀ ਬੀਜਣੀ ਆ 18 ਦੀ। ਟੋਕਰ ਲਾਉਣਾ ਰੜੀਆਂ ਦਾ ਟੋਕਰ, ਆਪਣੀ ਮੱਕੀ ਇੱਥੇ ਕੱਲ੍ਹ ਰੇਹ ਪਾ ਕੇ ਸਪਰੇ ਕਰਕੇ ਰੇਹ ਪਾਤੀ ਸੀ ਅਤੇ ਪਾਣੀ ਨਾ ਦਿੱਤੀ ਸੀ ਡੱਕ, ਅਤੇ ਅੱਜ ਪਾਣੀ ਸੁੱਕ ਗਿਆ। ਹਜੇ ਰੌਣੀ ਕਰਨ ਵਾਲੀ ਪਈ ਆ, 11 ਲਾਈਟ ਘੱਟ ਆਉਣ ਲੱਗ ਗਈ ਸੀ, ਹੁਣ ਤਾਂ ਫਿਰ 8 ਘੰਟੇ ਕਰਤੀ ਵਾਵਾ। ਰੌਣੀ ਹਜੇ ਲੋਕਾਂ ਦੀ ਰਹਿੰਦੀ ਆ, ਕੀ ਕਰਨਾ, ਲਾਈਟ 4 ਘੰਟੇ ਕਰਤੀ ਸੀ, ਉਦੋਂ ਦੀ 8 ਘੰਟੇ ਦਿੱਤੀ ਹੁੰਦੀ ਤਾਂ ਸਾਨੂੰ ਹੋ ਜਾਣਾ ਸੀ। ਆ ਵਾਹਣ ਆਪਣਾ ਵਾਹਤਾ, ਉਹ ਹਜੇ ਗਿੱਲਾ, ਉੱਧਰ ਅਤੇ ਉੱਧਰ 5 ਗਗਣਾਂ ਲਾਵਾਈਆਂ ਪਈਆਂ, ਬਸ ਇਹੀ 10-11 ਕਿੱਲੇ ਵਾਹਣ ਦੇ ਆਪਣੇ ਕੋਲ, ਹੋਰ ਜ਼ਿਆਦਾ ਵਾਹਣ ਨਹੀਂ ਯਾਰ। ਬਾਹਲੇ ਵਾਹਣ 'ਚ ਉਹਨਾਂ ਫਾਇਦਾ ਨਹੀਂ ਰਹਿ ਗਿਆ, ਬੰਦਾ ਰੱਖਣਾ ਪੈਂਦਾ, ਬੰਦਾ ਰੱਖ ਕੇ ਤਾਂ ਕੀ ਬਾਜਦਾ, ਪਤਾ ਹੀ ਆ ਤੁਹਾਨੂੰ ਸਾਰੇ ਕਿਸਾਨ ਭਰਾਵਾਂ ਨੂੰ। ਹੋਰ ਬਈ ਸਾਰਿਆਂ ਦਾ ਕੀ ਹਾਲ ਆ? ਸੈੱਟ ਆਪਾਂ 8 ਖੜੇ ਸੀ ਤੇ 12 ਹੀ ਚੱਲੇ ਆ, ਪੱਠੇ ਪੱਠੇ ਮਾਣ ਵਾਲਾ ਵੀ ਲਾ। ਆਹ ਬਾਬਾ ਉਹ ਵੱਗੀ ਜਾਂਦੀ ਆ, ਹਨੇਰੀ ਬਹੁਤ ਅੱਜ ਰਾਤ ਆਇਆ ਸੀ, ਮਾੜਾ ਜਿਹਾ ਹੀ ਆਇਆ ਸੀ, ਬਾਹਲਾ ਨਹੀਂ ਪੈ ਜਾਂਦਾ ਤਾਂ ਯਾਰ ਤੇਰਾ ਚੰਗਾ ਨਹੀਂ ਤਾਂ ਚੰਗਾ ਹੀ ਚੰਗਾ। ਜਿਹੜਾ ਟਾਵਰ ਆ ਨਾ, ਇਹ ਉਹਦਾ ਸੀ, ਜੀਓ ਦਾ ਸੀ। ਹਾਂ ਤੇ ਖੁੱਲਣਾ ਹੁਣ, ਇਹ ਥੋੜੇ ਜਿਹੇ ਟਾਈਮ ਤਾਂ ਹੀ ਖੁੱਲਣਗੇ। ਇਹ ਉੱਧਰ ਲਾਤਾ, ਹੋਰ ਪਾਸੇ ਲਾਤਾ, ਹੋਰ ਉੱਥੇ ਲਾਤਾ, ਇਹ ਕੀ ਮਣਿਆ ਮਣੀ ਉਹ ਲੰਘੀ ਕਹਿੰਦੇ। ਇਹ ਖੁੱਲਣਾ, ਇਹ ਆਪਣੇ ਤਾਏ ਕੀਆਂ ਠਾਲੇ ਆਪਣੀਆਂ ਸੂਰੀ ਵੀ ਅੱਗ 'ਚ ਪਈ।
ਉਹ ਨੇਰੀ ਵੇਖੋ ਕਿੰਨੀ ਆ ਗਈ ਠੰਡੀ ਹੋਈ ਪਈ ਆ ਇੱਥੇ ਦੁਆ ਆ ਗਿਆ ਸਣੇ ਪੱਠੇ ਇਹ ਵੀ ਜੇ ਚਿਹਰੀ ਪਾਣੀ ਪਾਲਦੇ ਸੀ ਰੇ ਪਾਣੀ ਪਾਣੀ ਲੱਗ ਗਿਆ ਇਹ ਆ ਗਿਆ ਆਪਣਾ ਮਾਰਲਾ ਘਰ ਚੋਂ ਪਹਿਲੇ ਪਾਸੇ ਫਾਰਮ ਤੇ ਬਾਈ ਮੰਮੀ ਰਿਸ਼ਤਾ ਚੁਰੀ ਜਾਂਦੀ ਆ ਮੈਂ ਚੌਥੀ ਰੱਖ ਪਾ ਲਿਆ ਆਪਣੀ ਕੁੱਤੀ ਵਰਤੀ ਜਿਮੀ ਜਿਮੀ ਆਪਾਂ ਅੱਜ ਆਪਾਂ ਸਕੂਲ ਗਏ ਸੀ ਯਾਰ ਬਾਈ ਤਾਂ ਵਲੋਗ ਵਿੱਚੋਂ ਕੱਟ ਹੋਇਆ ਸ਼ਾਮ ਦਾ ਵੇਲਾ ਬੱਦਲ ਵਾਲੀ ਫੁੱਲ ਆ ਕਹਿੰਦੇ ਮੀਂਹ ਦਾ ਮੌਸਮ ਹੈ ਲੈਟ ਆਈ ਸੀ ਮੁੜ ਕੇ ਆੜੀ ਆ ਬੜੇ ਪੱਟੇ ਆ ਥੋੜ੍ਹੀ ਆ ਉੱਥੇ ਵਿੱਚ ਆ ਉਹ ਨਾ ਜੁੱਤਾ ਇੱਥੇ ਮੂਹਰੇ ਵਿੱਚ ਆ ਇਹ ਆਪਣੇ ਜਿਹੜੇ ਸੁਰ ਸੁਰ ਕੇ ਤੁਹਾਡੇ ਠੰਡ ਵਾਲਾ ਚਲੋ ਓਕੇ ਦੀ ਗ੍ਰੇ